ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੁੱਕ ਵਿਦ ਕਮਲ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਖਾਂਸੀ ਜ਼ੁਕਾਮ ਸਰਦੀ ਲੱਗੀ ਹੋਈ ਹੋਵੇ ਉਹਦੇ ਵਾਸਤੇ ਇੱਕ ਹਲਵਾ ਤਿਆਰ ਕਰਾਂਗੇ। ਉਹਦੇ ਵਾਸਤੇ ਸਾਨੂੰ ਇੱਕ ਛੋਟੀ ਕੌਲੀ ਦੇਸੀ ਘਿਓ ਦੀ ਚਾਹੀਦੀ ਹੈ। ਉਨੀ ਹੀ ਕੱਪ ਕੌਲੀ ਅਸੀਂ ਨਾਪ ਕੇ ਬੇਸਨ ਦੀ ਲੈ ਲੈਣੀ ਹੈ ਅਤੇ ਬਿਲਕੁਲ ਸਲੋ ਅੱਗ ਦੇ ਉੱਤੇ ਅਸੀਂ ਇਹਨੂੰ ਭੁੰਨਣਾ ਆ, ਜੋ ਕਿ ਅੰਦਰ ਤੱਕ ਸਾਰਾ ਸਾਡਾ ਬੇਸਨ ਅੱਛੀ ਤਰ੍ਹਾਂ ਭੁੱਜ ਜਾਏ ਅਤੇ ਕੱਚਾਪਨ ਬਿਲਕੁਲ ਨਾ ਰਹੇ। ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣਾ। ਇਹ ਹਲਵਾ ਨਾਲੇ ਤੇ ਸਵਾਦ ਹੁੰਦਾ, ਬੱਚੇ ਵੱਡੇ ਸਾਰੇ ਖੁਸ਼ ਹੋ ਕੇ ਖਾ ਲੈਂਦੇ ਆ ਤੇ ਨਾਲੇ ਸਰਦੀ ਜ਼ੁਕਾਮ ਖਾਂਸੀ ਤੋਂ ਆਰਾਮ ਮਿਲ ਜਾਂਦਾ ਹੈ। ਇਹ ਬਹੁਤ ਵਧੀਆ ਔਰ ਸਵਾਦਿਸ਼ਟ ਹਲਵਾ ਬਣ ਕੇ ਤਿਆਰ ਹੁੰਦਾ ਹੈ। ਇਸ ਟਾਈਮ ਦੇ ਉੱਤੇ ਅਸੀਂ ਇੱਕ ਛੋਟੀ ਚਮਚ ਹਲਦੀ ਦੀ ਪਾ ਲੈਣੀ ਹੈ। ਹਲਦੀ ਇੱਕ ਐਂਟੀਬਾਇਓਟਿਕ ਹੁੰਦੀ ਹੈ, ਉਹਦੇ ਕਰਕੇ ਕਿ ਸਾਨੂੰ ਅੰਦਰ ਤੱਕ ਬਹੁਤ ਆਰਾਮ ਮਿਲਦਾ ਆ। ਸਰਦੀ ਲੱਗੀ ਹੋਈ ਹੋਵੇ ਤਾਂ ਅਤੇ ਆਰਾਮ ਬਹੁਤ ਅੱਛੇ ਤਰੀਕੇ ਨਾਲ ਆ ਜਾਂਦਾ ਆ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਭੁੰਨ ਕੇ ਅਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ, ਸਵਾਦ ਨੂੰ ਹੋਰ ਵਧਾ ਦੇਗਾ ਇਹ, ਅਤੇ ਨਾਲੇ ਕੀ ਗਲੇ ਨੂੰ ਆਰਾਮ ਮਿਲੇਗਾ। ਅਤੇ ਇਹੋ ਜਿਹੀ ਰੈਸਪੀ ਤੁਸੀਂ ਘਰ ਬਣਾ ਕੇ ਬੜੇ ਆਰਾਮ ਦੇ ਨਾਲ ਖਾ ਸਕਦੇ ਹੋ। ਇੱਕ ਅੱਧੀ ਚਮਚ ਅਸੀਂ ਅਜਵਾਇਣ ਦੀ ਪਾ ਲਈ ਆ ਅਤੇ ਅੱਧੀ ਤੋਂ ਘੱਟ ਚਮਚ ਅਸੀਂ ਸੌਂਠ ਪਾਊਡਰ ਪਾਇਆ ਆ। ਇਹ ਵੀ ਸਾਨੂੰ ਬਹੁਤ ਫਾਇਦਾ ਦਿੰਦਾ ਆ। ਬਸ ਹੁਣ ਇਹਨੂੰ ਅਸੀਂ ਸਲੋ ਅੱਗ ਦੇ ਉੱਤੇ ਇਸ ਤਰ੍ਹਾਂ ਹੀ ਭੁੰਨ ਲੈਣਾ ਅਤੇ 2 ਕੁ ਚਮਚ ਅਸੀਂ ਡਰਾਈ ਫਰੂਟ ਦੇ ਪਾਏ ਆ, ਜੋ ਕਿ ਮਿਕਸ ਅਸੀਂ ਬਰੀਕ ਬਰੀਕ ਕੱਟ ਲਿਆ ਸੀਗਾ। 1-2 ਅਸੀਂ ਬਦਾਮ ਲੈ ਲਏ ਸੀ, ਕਾਜੂ ਅਤੇ ਪਿਸਤੇ ਨੂੰ ਬਰੀਕ ਬਰੀਕ ਕੱਟ ਕੇ ਉਹਨੂੰ ਵਿੱਚ ਹੀ ਪਾ ਕੇ ਅੱਛੀ ਤਰ੍ਹਾਂ ਭੁੰਨ ਲੈਣਾ ਹੈ। ਅਤੇ ਤੁਸੀਂ ਮੇਰੇ ਵੀਡੀਓ ਨੂੰ ਪੂਰਾ ਦੇਖਣਾ ਅਤੇ ਟਰਾਈ ਜ਼ਰੂਰ ਕਰਨਾ। ਇਹ ਬਹੁਤ ਜਲਦੀ ਆਰਾਮ ਆਉਂਦਾ ਹੈ ਇਹਦੇ ਨਾਲ। ਤੁਸੀਂ ਇਹਨੂੰ ਹਲਵੇ ਨੂੰ ਤੁਸੀਂ ਗਰਮ ਗਰਮ ਦੁੱਧ ਦੇ ਨਾਲ ਲੈ ਸਕਦੇ ਹੋ। ਬੱਚੇ ਵੱਡੇ ਸਾਰੇ ਖੁਸ਼ ਹੋ ਕੇ ਖਾਂਦੇ ਆ। ਅੱਧੀ ਕੌਲੀ ਅਸੀਂ ਚੀਨੀ ਦੀ ਪਾ ਲੈਣੀ ਆ। ਜਿਹੜੀ ਕੌਲੀ ਨਾਲ ਅਸੀਂ ਬੇਸਣ ਨਾਪਿਆ ਸੀ ਉਹੀ ਅੱਧੀ ਕੌਲੀ ਅਸੀਂ ਚੀਨੀ ਦੀ ਲਈ ਆ ਅਤੇ 2 ਉਹੀ ਕੌਲੀਆਂ ਅਸੀਂ ਪਾਣੀ ਦੀਆਂ ਪਾ ਕੇ ਇਹ ਹਲਵਾ ਤਿਆਰ ਕਰ ਲੈਣਾ ਹੈ। ਇਹਨੂੰ ਸਾਰੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਤੁਸੀਂ ਰਾਤ ਨੂੰ ਖਾ ਕੇ ਉੱਤੋਂ ਦੁੱਧ ਪੀ ਲਓਗੇ ਤਾਂ ਬਹੁਤ ਜਲਦੀ ਆਰਾਮ ਮਿਲਦਾ ਹੈ। ਇੱਕ ਤਾਂ ਸਵਾਦਿਸ਼ਟ ਬਹੁਤ ਹੁੰਦਾ ਆ, ਦੂਸਰਾ ਆਰਾਮ ਬਹੁਤ ਜਲਦੀ ਦਿੰਦਾ ਆ। ਅਤੇ ਇਹ ਅਸੀਂ ਸ਼ੀਰਾ ਨਾ ਬਣਾ ਕੇ ਇੱਕ ਹਲਵੇ ਦੀ ਸ਼ੇਪ 'ਚ ਹਲਵਾ ਤਿਆਰ ਕਰਾਂਗੇ, ਜੋ ਦੁੱਧ ਦੇ ਨਾਲ ਅਸੀਂ ਗਰਮ ਗਰਮ ਦੁੱਧ ਦੇ ਨਾਲ ਖਾਵਾਂਗੇ। ਅਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਮੇਰਾ ਚੈਨਲ ਨੂੰ, ਅਤੇ ਇਹਨੂੰ ਟਰਾਈ ਜ਼ਰੂਰ ਕਰਨਾ ਅਤੇ ਸਰਦੀਆਂ ਤੋਂ ਬਚ ਕੇ ਰਹਿਣਾ।